ਭਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਆਪਣਾ ਨਾਮ ਕੀ ਹੈ ਜੀ? ਮੇਰਾ ਰਾਜ ਕਮਲ ਹੈ ਜੀ। ਅੱਛਾ ਜੀ, ਆਪਣੀ ਡਿਟੇਲ ਦਿਓ ਜੀ ਬਾਈ, ਪਿੰਡ ਕਿਹੜਾ ਜੀ ਆਪਣਾ? ਸਾਡਾ ਪਿੰਡ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਧੈਪੀ ਆ। ਧੈਪੀ ਜੀ? ਹਾਂਜੀ, ਜੋਧਾ ਮਸੂਰਾ ਕੋਲੇ। ਅੱਛਾ ਜੀ, ਤੇ ਆਪਾਂ ਜੇ ਘੋੜੇ ਦੀ ਗੱਲ ਕਰੀਏ ਜੀ, ਇਹਦੇ ਬਾਰੇ ਸਾਨੂੰ ਦੱਸੋ ਜੀ ਕੀ ਡਿਟੇਲ ਹੈ ਇਹਦੀ, ਕਿਹੜੀ ਬਲੱਡ ਲਾਈਨ ਹੈ ਜੀ? ਇਹ ਜੀ ਮੱਝੂ ਕੋਈ ਬਲੱਡ ਲਾਈਨ ਦਾ ਏ। ਅੱਛਾ ਜੀ, ਫਤਿਹ ਦਾ ਪੋਤਾ। ਹਾਂਜੀ, ਐਟਮ ਦਾ ਪੋਤਾ। ਅੱਛਾ ਜੀ, ਜਿਹੜੀ ਇਹਦੀ ਮਾਂ ਇਹਦੀ ਨਾਗ ਦੀ ਆ, ਮਾਂ ਦੀ ਨਾਗ ਦਾ ਇਹ ਤੋਤਾ ਲੱਗਿਆ। ਅੱਛਾ ਜੀ, ਮੀਟਿੰਗ ਵਾਸਤੇ ਸਟਾਰਟ ਕੀਤਾ ਜੀ ਤੁਸੀਂ? ਅੱਛਾ ਜੀ, ਕਿੱਦਾਂ ਦਾ ਰਿਜ਼ਲਟ ਆ ਰਿਹਾ ਜੀ? ਬੱਚੇ ਕਲਰ ਵਗੈਰਾ ਕਿੱਦਾਂ ਦਾ ਆ ਰਿਹਾ ਜੀ? ਇੱਕ ਰੰਗ ਨੀਲਾ ਹੋ ਗਿਆ ਜੀ। ਨੀਲਾ ਕਲਰ? ਹਾਂਜੀ, ਆਪਣੇ ਫਾਰਮ ਜੀ ਆਏ ਹੋਏ ਆ। ਅੱਛਾ ਜੀ, ਹਾਂਜੀ, ਤੇ ਸਟੱਡ ਫਾਰਮ ਦਾ ਨਾਮ ਦੱਸੋ ਜੀ ਆਪਣੇ ਦਾ? ਅਰਮਨ ਸਟੱਡ ਫਾਰਮ। ਅੱਛਾ ਜੀ, ਤੇ ਬਾਈ ਜੀ ਤੁਸੀਂ ਆਪਣਾ ਕੰਟੈਕਟ ਨੰਬਰ ਸ਼ੇਅਰ ਕਰੋ ਜੀ। 99144। ਹਾਂਜੀ, 65274। 99144 65274 ਜੀ। ਹਾਂਜੀ ਬਾਈ ਜੀ, ਆਪਾਂ ਜੇ ਇਹਦੀ ਮੀਟਿੰਗ ਫੀਸ ਦੇ ਚਾਰਜਸ ਦੀ ਗੱਲ ਕਰੀਏ ਤਾਂ ਫੀਸ ਤੁਸੀਂ ਇਹਦੀ ਕਿੰਨੀ ਰੱਖੀ ਵੀ ਆ ਜੀ? ਅਸੀਂ ਤਾਂ ਜਾਇਜ਼ ਹੀ ਰੱਖੀ, 15000 ਹੀ ਰੱਖੀ ਆ। 15000 ਜੀ, ਠੀਕ ਹੈ ਜੀ ਬਾਈ। ਆਉਣ ਵਾਲੇ ਸਮੇਂ ਚ ਬਾਈ ਤੁਸੀਂ ਕੋਈ ਇਹਦਾ ਬੱਚਾ ਬਛੇਰੀ ਜਾਂ ਕੋਈ ਬਛੇਰਾ ਤਿਆਰ ਕਰ ਰਹੇ ਹੋ ਫਾਰਮ ਤੇ? ਹਾਂਜੀ, ਆਪਣੇ ਫਾਰਮ ਤੇ ਘੋੜੀ ਇੱਕ ਭਰਾਈ ਹੋਈ ਆ, ਮੱਝੂ ਕੋਈ ਲੈਂਦੀ ਆ ਨੀਲੇ ਰੰਗ ਦੀ ਬਛੇਰੀ। ਹਾਂਜੀ, ਫੌਜੀ ਦੀ ਉਹ ਸਾਡੀ ਮਤਲਬ ਅਪ੍ਰੈਲ ਚ ਹੋਣ ਵਾਲੀ ਆ। ਅੱਛਾ ਜੀ, ਹਾਂ ਅਸੀਂ ਕਹਿ ਰਹੇ ਵੀ ਸਾਨੂੰ ਉਹ ਬਈ ਬਸੇਰਾ ਹੀ ਦੇਵੇ ਸਾਡਾ, ਇਸ ਤਰ੍ਹਾਂ ਇਹਦਾ ਕਹਿੰਦੇ ਵੀ ਬੱਚਾ ਪਾ ਦੇਵੇ ਇਹਦਾ। ਠੀਕ ਹੈ ਜੀ। ਤੇ ਬਾਈ ਜੇ ਇਹਦੇ ਆਪਾਂ ਪਿਛੋਕੜ ਦੀ ਗੱਲ ਕਰੀਏ, ਜਿੱਦਾਂ ਤੁਸੀਂ ਬਲੱਡ ਲੈਣ ਬਾਰੇ ਤਾਂ ਦੱਸਤਾ, ਤੇ ਆਪਾਂ ਇਹਦੀ ਜਨਮ ਦੀ ਗੱਲ ਕਰੀਏ, ਤੁਸੀਂ ਖਰੀਦਿਆ ਸੀ ਬੱਚਾ ਕਿਤੋਂ ਜਾਂ ਆਪਣੇ ਘਰ ਦਾ ਜਨਮ ਆਈ? ਆਪਣੇ ਘਰੇ ਪੈਦਾ ਹੋਇਆ ਜੀ। ਅੱਛਾ ਜੀ, ਹਾਂਜੀ, ਠੀਕ ਹੈ ਬਾਈ, ਓਕੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਨੂੰ ਸਮਾਂ ਦੇਣ ਲਈ। ਹਾਂਜੀ, ਇਹ ਸਨ ਬਾਈ ਰਾਜ ਕਮਲ ਜੀ, ਇਸ ਘੋੜੇ ਦੇ ਓਨਰ। ਵੈਸੇ ਤਾਂ ਘੋੜੇ ਬਾਰੇ ਸਾਰੀ ਗੱਲਬਾਤ ਬਾਈ ਜੀ ਨੇ ਆਪਾਂ ਨੂੰ ਦੱਸ ਦਿੱਤੀ ਆ, ਪਰ ਫਿਰ ਵੀ ਮੈਂ ਇੱਕ ਵਾਰ ਰਿਪੀਟ ਕਰ ਦਿੰਦਾ। ਇਸ ਘੋੜੇ ਦਾ ਨਾਮ ਆ ਜੀ ਰੁਸਤਮ, ਇਹ ਮੱਝੂ ਕੀ ਬਲੱਡ ਲਾਈਨ ਦੇ ਵਿੱਚੋਂ ਆਉਂਦਾ, ਕਿਉਂਕਿ ਇਸ ਘੋੜੇ ਦੀ ਜਿਹੜੀ ਮਾਂ ਗੀ ਉਹ ਨਾਗ ਘੋੜੇ ਦੀ ਧੀ ਆ, ਅਤੇ ਇਸ ਦਾ ਜਿਹੜਾ ਸ਼ਾਇਰ ਹੈਗਾ ਫਤਿਹ ਨਾਂ ਦਾ ਘੋੜਾ, ਉਹ ਐਡਮ ਦਾ ਡਾਇਰੈਕਟ ਬੱਚਾ ਜੀ, ਜਿਹੜਾ ਪਹਿਲਾਂ ਬਿੱਟੂ ਪਮਾਲ ਜੀ ਹੋਰਾਂ ਕੋਲ ਹੁੰਦਾ ਸੀ, ਅਤੇ ਇਸ ਵਕਤ ਉਹ ਸੁਖਵੀਰ ਜੱਸੜ ਜੀ ਕੋਲ ਹੈਗਾ। ਅਤੇ ਇਸ ਘੋੜੇ ਦੀ ਉਮਰ ਤਕਰੀਬਨ 4.5 ਸਾਲ ਹੋ ਚੁੱਕੀ ਆ, ਕੱਦ ਇਸ ਦਾ 64 ਇੰਚ ਆ ਜੀ। ਇਹ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਢੈਪੀ ਨੂੰ ਬਿਲੋਂਗ ਕਰਦਾ ਜੀ। ਬਾਈ ਜੀ ਦਾ ਜਿਹੜਾ ਸਟੱਡ ਫਾਰਮ ਆ ਉਹ ਰਮਨ ਸਟੱਡ ਫਾਰਮ ਦੇ ਨਾਮ 'ਤੇ ਆ ਜੀ। ਤੁਸੀਂ ਕੋਈ ਵੀ ਜਾਣਕਾਰੀ ਘੋੜੇ ਦੇ ਰਿਲੇਟਡ ਲੈਣਾ ਚਾਹੁੰਦੇ ਹੋ ਤਾਂ ਬਾਈ ਜੀ ਨੂੰ ਕਾਲ ਕਰ ਸਕਦੇ ਹੋ, ਆਪਾਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਦਾ ਨੰਬਰ ਪਾ ਦੇਵਾਂਗੇ। ਬੱਚੇ ਬਾਈ ਜੀ ਨੇ ਜਿੱਦਾਂ ਦੱਸਿਆ ਬਹੁਤ ਸੋਹਣੇ ਰਿਜ਼ਲਟ ਆਉਂਦੇ ਆ ਜੀ, ਇਸ ਦੇ ਨੀਲੇ ਰੰਗ ਦੇ ਬੱਚੇ ਆ ਰਹੇ ਆ ਇਹਦੇ, ਅਤੇ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਘੋੜਾ ਚੰਗਾ ਨਾਮ ਕਰੂਗਾ, ਕਿਉਂਕਿ ਆਪਣੇ ਪੰਜਾਬ ਦੀ ਇੱਕੋ ਇੱਕ ਮੇਨ ਬਲੱਡ ਲਾਈਨ ਆ ਜੀ ਮੱਝੂ ਕੇ ਬਲੱਡ ਲਾਈਨ। ਸੋ ਇਹਨੂੰ ਸੰਭਾਲਣ ਦਾ ਅਤੇ ਅੱਗੇ ਲੈ ਕੇ ਜਾਣ ਦਾ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਧੰਨਵਾਦ ਜੀ ਦੋਸਤੋ, ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ, ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਅਤੇ ਸ਼ੇਅਰ ਕਰਿਓ ਜੀ।